ਮੈਂ ਮਨਜੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ ਪੰਜਾਬੀ ਕੁਕਿੰਗ ਚੈਨਲ ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਿਆਹ ਵਾਲੇ ਸ਼ੱਕਰਪਾਰੇ ਤੁਸੀਂ ਘਰ ਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣਾ ਸਕਦੇ ਹੋ, ਜਿਹੜੇ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ ਜਾਂ ਵਿਆਹ ਸ਼ਾਦੀਆਂ ਦੇ ਵਿੱਚ ਆਪਾਂ ਖਾਂਦੇ ਹਾਂ। ਸ਼ੱਕਰਪਾਰੇ ਦੇਖੋ, ਦੇਖਣ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਲੱਗਦੇ ਪਏ ਆ ਅਤੇ ਖੰਡ ਜਿਹੜੀ ਆ ਸਾਰੇ ਸ਼ੱਕਰਪਾਰਿਆਂ ਦੇ ਉੱਪਰ ਐਨ ਚੰਗੇ ਤਰੀਕੇ ਦੇ ਨਾਲ ਕੋਟ ਹੋਈ ਆ ਅਤੇ ਅੰਦਰੋਂ ਵੀ ਦੇਖੋ, ਤੁਹਾਨੂੰ ਤੋੜ ਕੇ ਦਿਖਾਉਂਦੀ ਹਾਂ, ਇਕਦਮ ਨਰਮ ਬਣੇ ਆ ਅਤੇ ਬਹੁਤ ਜ਼ਿਆਦਾ ਅੰਦਰੋਂ ਜੂਸੀ ਨੇ। ਆ ਦੇਖੋ, ਚਾਣੀ ਜਿਹੜੀ ਆ ਸ਼ੱਕਰਪਾਰਿਆਂ ਦੇ ਅੰਦਰ ਤੱਕ ਚੰਗੇ ਤਰੀਕੇ ਦੇ ਨਾਲ ਰਚੀ ਆ। ਇਸ ਤਰੀਕੇ ਦੇ ਨਾਲ ਹੀ ਸ਼ੱਕਰਪਾਰਿਆਂ ਦੇ ਵਿੱਚ ਚਾਣੀ ਜਿਹੜੀ ਆ ਅੰਦਰ ਤੱਕ ਰਚਣੀ ਚਾਹੀਦੀ ਆ, ਫਿਰ ਹੀ ਸ਼ੱਕਰਪਾਰੇ ਅੰਦਰੋਂ ਨਰਮ ਬਣਦੇ ਆ ਅਤੇ ਉੱਪਰੋਂ ਜਿਹੜੇ ਆ ਥੋੜ੍ਹੇ ਜਿਹੇ ਇੱਦਾਂ ਕੁਰਕਰੇ ਟਾਈਪ ਹੁੰਦੇ ਆ, ਜਿੱਦਾਂ ਇਹਦੇ ਉੱਤੇ ਖੰਡ ਲੱਗੀ ਹੋਈ ਆ। ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਵੀਡੀਓ ਨੂੰ ਅਖੀਰ ਤੱਕ ਦੇ। ਸ਼ੱਕਰਪਾਰੇ ਬਣਾਉਣ ਲਈ ਇੱਕ ਲਵਾਂਗੇ ਡੋਂਗਾ, ਇਹਦੇ ਵਿੱਚ ਪਾਵਾਂਗੇ 1 ਕੌਲੀ ਮੈਦਾ। ਮੈਦਾ ਜਿਹੜਾ ਆ ਇਹਨੂੰ ਪਛਾਣ ਕੇ ਲਿਆ ਆ। ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਬੇਕਿੰਗ ਪਾਊਡਰ। ਬੇਕਿੰਗ ਪਾਊਡਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਲਾ ਲੈਣਾ ਆ। ਬੇਕਿੰਗ ਪਾਊਡਰ ਪਾਉਣ ਦੇ ਨਾਲ ਸ਼ੱਕਰਪਾਰੇ ਨਰਮ ਬਣੂਗੇ। ਹੁਣ ਇਹਦੇ ਵਿੱਚ ਪਾਵਾਂਗੇ 1/4 ਹਿੱਸਾ ਕੌਲੀ ਦਾ ਪਾਣੀ। 1/4 ਹਿੱਸਾ ਕੌਲੀ ਦਾ ਘਿਓ। ਘਿਓ ਜਿਹੜਾ ਆ ਤੁਸੀਂ ਦੇਸੀ ਵੀ ਲੈ ਸਕਦੇ ਹੋ, ਡਾਲਡਾ ਪਾਉਣਾ ਚਾਹੋ ਤਾਂ ਡਾਲਡਾ ਵੀ ਪਾ ਸਕਦੇ ਹੋ। ਨਰਮ ਆਪਾਂ ਆਟਾ ਗੁੰਨ ਕੇ ਤਿਆਰ ਕਰਨਾ ਆ। ਸਾਰੀਆਂ ਚੀਜ਼ਾਂ ਜਿਹੜੀਆਂ ਨਾਪ ਕੇ ਆਪਾਂ ਇੱਕੋ ਵਾਰੀ ਤਾਂ ਪਾਉਣੀਆਂ ਆ ਤਾਂ ਕਿ ਆਟਾ ਜਿਹੜਾ ਆ ਸਹੀ ਗੁੰਨਿਆ ਜਾਵੇ। ਬਾਰ ਬਾਰ ਪਾਣੀ ਪਾਉਣ ਦੇ ਨਾਲ ਸ਼ੱਕਰਪਾਰੇ ਨਹੀਂ ਤਾਂ ਕਿਤੋਂ ਸਖਤ ਬਣ ਜਾਂਦੇ ਆ ਅਤੇ ਕਿਤੋਂ ਨਰਮ ਬਣ ਜਾਂਦੇ ਆ। ਨਰਮ ਆਟਾ ਜਿਹੜਾ ਸਾਡਾ ਗੁੰਨ ਕੇ ਤਿਆਰ ਆ, ਇਹਨੂੰ ਹੁਣ ਅਸੀਂ ਢੱਕ ਕੇ 15 ਤੋਂ 20 ਮਿੰਟ ਤੱਕ ਰੱਖ ਦੇਣਾ ਹੈ। ਪੰਦਰਾਂ ਵੀਹ ਮਿੰਟ ਹੋ ਗਏ, ਆਟਾ ਸਾਡਾ ਸੈੱਟ ਹੋ ਗਿਆ, ਇਹਨੂੰ ਆਪਾਂ ਕੱਪੜੇ 'ਚੋਂ ਕੱਢ ਲੈਣਾ ਹੈ। ਥੋੜ੍ਹਾ ਜਿਹਾ ਮਲ ਲਾਂਗੇ ਇੱਕ ਵਾਰੀ। ਜ਼ਿਆਦਾ ਨਹੀਂ, ਬਸ ਮਲਣਾ, ਥੋੜ੍ਹਾ ਜਿਹਾ ਮੈਦਾ ਇੱਦਾਂ ਛਿੜਕ ਲਾਂਗੇ। ਇਹਨੂੰ ਆਪਾਂ ਵੇਲਣਾ ਆ, ਥੋੜ੍ਹਾ ਜਿਹਾ ਮੋਟਾ ਰੱਖਣਾ ਆ, ਜ਼ਿਆਦਾ ਪਤਲਾ ਨਹੀਂ ਵੇਲਣਾ, ਕਿਉਂਕਿ ਸ਼ੱਕਰਪਾਰੇ ਜਿਹੜੇ ਆ ਥੋੜ੍ਹੇ ਜਿਹੇ ਮੋਟਾਈ ਦੇ ਵਿੱਚ ਵਧੀਆ ਲੱਗਦੇ ਆ। ਇੰਨਾ ਕੁ ਮੋਟਾ ਇਹਨੂੰ ਆਪਾਂ ਰੱਖਿਆ ਆ, ਹੁਣ ਇਹਦੇ ਆਪਾਂ ਪੀਸ ਕੱਟ ਲੈਣੇ, ਸਾਈਡਾਂ ਪਹਿਲਾਂ ਕੱਟ ਦਾਂਗੇ। ਪੀਸ ਕੱਟ ਲੈ ਇਹਨਾਂ ਨੂੰ ਪਕਲੇ। ਸਾਰੇ ਸ਼ੱਕਰਪਾਰੇ ਪਲੇਟ ਦੇ ਵਿੱਚ ਕੱਟ ਲਏ ਆ, ਹੁਣ ਇਹਨਾਂ ਨੂੰ ਆਪਾਂ ਤਲ ਲੈਣਾ ਆ। ਸ਼ੱਕਰਪਾਰਿਆਂ ਨੂੰ ਤਲਣ ਦੇ ਲਈ ਘਿਓ ਗਰਮ ਕਰ ਲਿਆ। ਘਿਓ ਜਿਹੜਾ ਆ ਬਿਲਕੁਲ ਹਲਕਾ ਜਿਹਾ ਗਰਮ ਕਰਨਾ, ਜਿਵੇਂ ਆਪਾਂ ਗੁਲਾਬ ਜਾਮਣਾਂ ਦੇ ਲਈ ਕਰਦੇ ਹਾਂ। ਬਾਕੀ ਤੁਸੀਂ ਇਹਨੂੰ ਰਿਫਾਇੰਡ 'ਚ ਵੀ ਤਲ ਸਕਦੇ ਹੋ, ਘਿਓ 'ਚ ਤਲਣਾ ਚਾਹੋ ਤਾਂ ਘਿਓ 'ਚ ਵੀ ਤਲ ਸਕਦੇ ਹੋ। ਇੱਕ ਸ਼ੱਕਰਪਾਰਾ ਪਹਿਲਾਂ ਆਪਾਂ ਪਾ ਕੇ ਦੇਖਾਂਗੇ। ਜਦੋਂ ਆਪਾਂ ਸ਼ੱਕਰਪਾਰਾ ਮਾਣਾ ਆ ਤਾਂ ਇਸ ਤਰੀਕੇ ਦੇ ਨਾਲ ਬਿਲਕੁਲ ਹਲਕੇ ਹਲਕੇ ਬੁਲਬਲੇ ਜਿਹੜੇ ਆ ਇੱਦਾਂ ਉੱਠਣੇ ਚਾਹੀਦੇ ਆ। ਇੰਨਾ ਕੁ ਗਰਮ ਜਿਹੜਾ ਘਿਓ ਹੋਣਾ ਚਾਹੀਦਾ ਆ। ਬਾਕੀ ਦੇ ਜਿਹੜੇ ਸਾਰੇ ਸ਼ੱਕਰਪਾਰੇ ਆ ਉਹ ਆਪਾਂ ਪਾ ਦੇਣੇ।
ਤੇ ਸੇਕ ਜਿਹੜਾ ਆ ਬਿਲਕੁਲ ਘੱਟ ਰੱਖਣਾ ਆ, ਮੀਡੀਅਮ ਦੇ ਸੇਕ ਦੇ ਉੱਤੇ ਅਸੀਂ ਇਹਨਾਂ ਨੂੰ ਤਲਣਾ ਆ। ਕੜਾਹੀ ਨੂੰ ਅਸੀਂ ਥੋੜ੍ਹਾ ਜਿਹਾ ਇੱਦਾਂ ਹਿਲਾਉਣਾ ਤਾਂ ਕਿ ਥੱਲੇ ਨਹੀਂ ਲੱਗਣੇ ਚਾਹੀਦੇ ਸ਼ੱਕਰਪਾਰੇ। 5 ਤੋਂ 6 ਮਿੰਟ ਤੱਕ ਆਪਾਂ ਸ਼ੱਕਰਪਾਰਿਆਂ ਨੂੰ ਤਲਣਾ ਆ, ਅਤੇ ਸ਼ੱਕਰਪਾਰਿਆਂ ਦਾ ਜਿਹੜਾ ਰੰਗ ਆ ਉਹ ਬਿਲਕੁਲ ਨਹੀਂ ਬਦਲਣਾ ਚਾਹੀਦਾ, ਕਿਉਂਕਿ ਜਿਹੜੇ ਖੰਡ ਵਾਲੇ ਸ਼ੱਕਰਪਾਰੇ ਹੁੰਦੇ ਆ ਉਹ ਚਿੱਟੇ ਰੰਗ ਦੇ ਹੀ ਹੁੰਦੇ ਆ। ਜਦੋਂ 2 ਕੁ ਮਿੰਟ ਹੋ ਜਾਣ ਇਹਨਾਂ ਨੂੰ ਸਿੱਕਦੇ ਹੋਏ, ਫਿਰ ਇੱਦਾਂ ਥੋੜ੍ਹਾ ਜਿਹਾ ਇੱਦਾਂ ਇਹਦੇ ਵਿੱਚ ਕੋਈ ਵੀ ਚੀਜ਼ ਤੁਸੀਂ ਇੱਦਾਂ ਕਰ ਜਾਂ ਚਮਚਾ ਘੁਮਾ ਦੇਣਾ ਹੈ। ਸ਼ੱਕਰਪਾਰੇ ਜਿਹੜੇ ਆ ਸਾਡੇ ਸਿੱਕ ਗਏ, ਗੈਸ ਆਪਾਂ ਹੁਣ ਇੱਕਦਮ ਤੇਜ਼ ਕਰ ਦੇਣੀ ਆ। ਜਦੋਂ ਗੈਸ ਤੇਜ਼ ਕਰਨੀ ਆ ਉਸ ਟਾਈਮ ਇਹਨਾਂ ਨੂੰ ਹਿਲਾਉਣਾ ਹੈ। ਸ਼ੱਕਰਪਾਰੇ ਦੇਖੋ ਜਿਹੜੇ ਤਿਆਰ ਆ, ਹੁਣ ਚਾਣੀ ਤਿਆਰ ਕਰਦੇ ਹਾਂ। ਚਾਣੀ ਬਣਾਉਣ ਲਈ ਆਪਾਂ ਕੜਾਹੀ, ਇਹਦੇ ਵਿੱਚ ਪਾਵਾਂਗੇ 1 ਕੌਲੀ ਖੰਡ ਦੀ, ਜਿੰਨੀ ਖੰਡ ਲੈਣੀ ਆ ਉਹਦਾ ਅੱਧ ਆਪਾਂ ਪਾਣੀ ਪਾਉਣਾ ਆ। 1 ਕੌਲੀ ਆਪਾਂ ਮੈਦਾ ਲਿਆ ਸੀ ਅਤੇ 1 ਕੌਲੀ ਜਿਹੜੀ ਆ ਖੰਡ ਦੀ ਲਈ ਆ। ਜਿਹੜੇ ਹਲਵਾਈ ਆ ਉਹ ਇਸ ਤੋਂ ਵੀ ਜ਼ਿਆਦਾ ਖੰਡ, ਘੱਟ ਤੋਂ ਘੱਟ 1.25 ਕੌਲੀ ਜਿਹੜੀ ਆ ਉਹ ਖੰਡ ਦੀ ਪਾਉਂਦੇ ਆ। ਤੇਜ਼ ਸੇਕ ਦੇ ਉੱਤੇ ਆਪਾਂ ਖੰਡ ਨੂੰ ਪਿਘਲਣ ਦੇਵਾਂਗੇ। ਚਾਣੀ ਦੇਖੋ ਜਿਹੜੀ ਆ ਸਾਡੀ ਸਾਫ਼ ਆ, ਜੇ ਲੱਗੇ ਤੁਹਾਨੂੰ ਚਾਣੀ ਕਿ ਥੋੜ੍ਹੀ ਜਿਹੀ ਸਾਫ਼ ਨਹੀਂ ਆ, ਫਿਰ ਤੁਸੀਂ ਥੋੜ੍ਹਾ ਦੁੱਧ ਪਾ ਕੇ ਇਹਨੂੰ ਸਾਫ਼ ਕਰ ਸਕਦੇ ਹੋ। ਖੰਡ ਘੁਲ ਗਈ, ਚਾਣੀ ਨੂੰ ਆਪਾਂ ਚੈੱਕ ਕਰ ਲੈਣਾ ਹੈ। ਚਾਣੀ ਆਪਾਂ ਇੱਕ ਤਾਰ ਦੀ ਹਲਕੀ ਜਿਹੀ ਬਸ ਤਾਰ ਨਿਕਲਣੀ ਸ਼ੁਰੂ ਹੋ ਜਾਵੇ, ਇੰਨਾ ਕੁ ਆਪਾਂ ਇਹਨੂੰ ਪਕਾਉਣਾ ਹੈ। ਥੋੜ੍ਹਾ ਜਿਹਾ ਠੰਡਾ ਕਰ ਲੈਣਾ ਪਹਿਲਾਂ, ਠੰਡਾ ਕਰਕੇ ਆ ਦੇਖੋ ਹੱਥ ਦੇ ਵਿੱਚ ਚਿਪਕਣ ਵੀ ਲੱਗ ਗਈ ਆ, ਅਤੇ ਹਲਕੀ ਜਿਹੀ ਇੱਕ ਤਾਰ ਜਿਹੜੀ ਆ ਇਹਦੇ ਵਿੱਚੋਂ ਨਿਕਲਣੀ ਸ਼ੁਰੂ ਹੋ ਗਈ ਆ। ਬਸ ਇੰਨਾ ਕਿ ਅਸੀਂ ਇਹਨੂੰ ਪਕਾਉਣਾ ਆ। ਹੁਣ ਗਰਮ ਚਾਣੀ ਦੇ ਵਿੱਚ ਉਬਲਦੀ ਹੋਈ ਦੇ ਵਿੱਚ ਹੀ ਆਪਾਂ ਸ਼ੱਕਰਪਾਰੇ ਪਾ ਦੇਣੇ ਆ। ਜਦੋਂ ਗਰਮ ਚਾਣੀ ਦੇ ਵਿੱਚ ਸ਼ੱਕਰਪਾਰੇ ਪਾਵਾਂਗੇ ਤਾਂ ਸ਼ੱਕਰਪਾਰਿਆਂ ਦੇ ਅੰਦਰ ਤੱਕ ਫਿਰ ਜਿਹੜੀ ਆ ਚਾਣੀ ਦਊਗੀ। 1 ਮਿੰਟ ਲਈ ਅਸੀਂ ਚਾਣੀ ਦੇ ਵਿੱਚ ਇਹਨਾਂ ਨੂੰ ਉਬਾਲਣਾ ਆ, ਉਸ ਤੋਂ ਬਾਅਦ ਆਪਾਂ ਗੈਸ ਬੰਦ ਕਰ ਦੇਣੀ ਆ। ਗੈਸ ਬੰਦ ਕਰ ਦੇਣੀ ਆ। ਹੁਣ ਇਹਨਾਂ ਨੂੰ ਲਗਾਤਾਰ ਆਪਾਂ ਹਿਲਾਉਣਾ, ਆਪਸ ਦੇ ਵਿੱਚ ਚਿਪਕਣੇ ਨਹੀਂ ਚਾਹੀਦੇ ਸ਼ੱਕਰਪਾਰੇ। 2-3 ਮਿੰਟ ਹਿਲਾਉਣ ਤੋਂ ਬਾਅਦ ਹੁਣ ਇਹਨਾਂ ਨੂੰ ਅਸੀਂ ਇੱਦਾਂ ਸਾਈਡ ਪਏ ਰਹਿਣ ਦੇਣਾ 2 ਕੁ ਮਿੰਟ ਲਈ। 3-4 ਮਿੰਟ ਬਾਅਦ ਦੇਖੋ ਚਾਣੀ ਜਿਹੜੀ ਆ ਜੰਮਣੀ ਸ਼ੁਰੂ ਹੋ ਗਈ। 2-3 ਮਿੰਟ ਹਲੇ ਆਪਾਂ ਪਏ ਰਹਿਣ ਦਾਂਗੇ ਤਾਂ ਕਿ ਜਿਹੜੀ ਖੰਡ ਦੀ ਕੋਟਿੰਗ ਆ ਉਹ ਸਾਰੇ ਸ਼ੱਕਰਪਾਰਿਆਂ ਦੇ ਉੱਪਰ ਆ ਜਾਵੇ। 5-7 ਮਿੰਟ ਬਾਅਦ ਦੇਖੋ ਸਾਰੇ ਸ਼ੱਕਰਪਾਰਿਆਂ ਦੇ ਉੱਤੇ ਜਿਹੜੀ ਖੰਡ ਆਇਆ ਚੰਗੀ ਤਰ੍ਹਾਂ ਲੱਗ ਗਈ, ਠੰਡੀ ਹੋ ਗਈ ਹੈ। ਇਹਨੂੰ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਕੱਟ ਲੈਣਾ। ਸ਼ੱਕਰਪਾਰੇ ਸਾਡੇ ਬਣ ਕੇ ਤਿਆਰ ਆ। ਸ਼ੱਕਰਪਾਰੇ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏ ਆ। ਖੰਡ ਅਤੇ ਖੁਜੜੀ ਆ ਸ਼ੱਕਰਪਾਰਿਆਂ ਦੇ ਉੱਪਰ ਐਨ ਚੰਗੇ ਤਰੀਕੇ ਦੇ ਨਾਲ ਲੱਗੀ ਆ, ਅਤੇ ਅੰਦਰੋਂ ਵੀ ਇਹ ਬਹੁਤ ਜ਼ਿਆਦਾ ਨਰਮ ਬਣੇ ਆ। ਇਸੇ ਤਰੀਕੇ ਦੇ ਨਾਲ ਤੁਸੀਂ ਇਹਨਾਂ ਨੂੰ ਬਣਾ ਕੇ ਖਾਇਓ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ 'ਤੇ ਜੇ ਪਹਿਲੀ ਵਾਰੀ ਵੀਡੀਓ ਦੇਖਦੇ ਪਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।